कुछ दिन पहला सोशल मीडिया के उपर नवतेज गुगू होना के होस्पिटल दीडियोज़ वायरल हुई हैं, जिस दसिया कि नवतेज गुगू होना के पंजाब पुलिस धक्का करती नज़र आ रही है, जिस तो बाद नवतेज गुगू होना गिरफ्तार किया, 3 दिन का रिमांड लिया, 3 दिन जेल के रहना पाया। नवतेज गुगू होनी हूने जमानत मिली है, बाहर आया जेल तो साढ़े नाल आ। भाई जी, सब तो पहला तो दसो कि किमें देख दो सारे इस सनैरिए। सब तो पहला तो मैं देखो धन्यवाद करता हाँ कि जिन्हों लोगों ने मेरी सपोर्ट की है, तुहाडा भी धन्यवाद है कि तुसीं अज आए हो इत्थे। और सोशल मीडिया ही सब तो वड्डी ताकत अजकल, हाँ जी। और उस तो बाद अज मैनूं जिहड़ी सब तो वध खुशी हुई है, चलो मेरे आत्मा नूं जिहड़ी शांति मिली है कि जिहड़े साडे होस्पिटल दे डॉक्टर ने, सीनियर डॉक्टरस ने, डॉक्टर मनजीत सिंह बब्बर जी ने, जिहड़े बहुत ही माहिर डॉक्टर ने, डॉक्टर दीपक जी ने, जिहड़े ऑर्थो दे बड़े साडे पंजाब दा इहनां दे इक नाम आ, और ये डॉक्टरस अज मेरे नाल खड़े ने, मेरे वास्ते सब तो वड्डी खुशी आ कि देखो जेकर जिहड़े हिसाब नाल सारा कुछ होया, जिन्ने तरीके नाल तुसीं सारा देखिया ही है कि पहला की होया, बाद च की होया, फिर स्टैप मैनूं इत्थों तक इन्हां ने जेल तक पहुँचा ही दिता आखिर। पर इन्ना कुछ होने के बावजूद भी होस्पिटल का स्टाफ और जिहड़े डॉक्टरस ने अगर ये अज मेरे नाल खड़े ने, तो मेरे वास्ते सब तो बड़ी खुशी की गल है, क्योंकि मैनूं लगता ही कि आने वाले समय जिहड़ा साडा होस्पिटल आ वधिया परफॉर्मेंस करे। मतलब जिहड़ा साडा मेन मोटिव साडा है कि लोगों दीन दुखियां की सेवा, और वह मैं लगती कि जिवें अज मैं डॉक्टर्स मिले ने मेरे, हाँ जी, साढ़े सीनियर डॉक्टर्स ने। पहले दिन तो मैं थोड़ा जानना चाहता तो को आप कि पहले दिन जो पुलिस आई, असी वीडियो देखी कि पुलिस तुम कह रहे हो मुख्तार सिंह SHO जोड़ा धक्का तो करता रहा, पुलिस आई क्यों सी तुहाडे उत्थे? देखो कोई मरीज आया साढ़े को, लत टुट गई गड्डी च वज के, और एक दिन साढ़े को रहा पेशेंट, उस तो बाद अगे रैफर हो गया क्योंकि फौजी है, उन्हें कहा कि मैं किसी आर्मी होस्पिटल तो ही अपना इलाज करवाना, वो चला गया। उस तो बाद पुलिस ऑफिसर साढ़े को आए और उन्होंने जी गलबात करने का तरीका ही, क्योंकि उपर ऑपरेशन होंदे पे सी, और उन्होंने बड़ा मतलब कि कुछ बैड लैंग्वेज के नाल मेरे नाल गलबात की, कि मतलब चौके नूं थाने सुटो, उन्हें लैके जाओ, क्योंकि पहला मेरे नाल बड़ी बार टॉर्चरे कर चुके ने मैनू, मतलब मैंने कारण नहीं समझ कि मेरे तो दुखी बकायदा कि इन्हों मैं हूँ भी जो वे अफसर ना मेरी गलबात हुई है, तो मैं उन्होंने कहा कि अं रिस्पैक्ट चाहते हैं ढाडे तो, अं भी समाज की सेवा कर रहे हैं, सानू भी है कि तुम सू आ गई जितना बोलो, बस प्रॉब्लम इत ही है कि आके कभी परचा कर देना, कभी मतलब गलत बोलना, कभी मतलब कितना कि प्रॉब्लम यही है कि कोई ना कोई उपर सिस्टम च कोई चाहता वा कि यह जो होस्पिटल है बंद हो जाए। कौन कौन चाहता सिस्टम? तुम तो पिछली वीडियो तो देखिए कांग्रेस के कई मंत्रियों ने सीधा ही कहता कि मंत्री चाहते नहीं है कि मैं गुगू इतने काम करे, नहीं चाहते। प्रॉब्लम देखो कि सिस्टम देखो, चलो मैं इस टाइम मैं ये तो नहीं पता है ना, देखो कि बाकी कितने ना कितने देखो प्रॉब्लम है कि एडे वे होस्पिटल जिले का सब तो वाला होस्पिटल आ, सब तो वध पर काम हो रहा उत्थे, राजस्थान हरियाणा हिमाचल प्रदेश चो मरीज आ रहे हैं, गोडे चूले बदले जाते हैं, गोडे जड़े ने 4 लाख रुपया 5 लाख लगता है, इतने सिर्फ 40-45 हज़ार च गोडा ही बदल देंगे, और बड़े वे लैवल से ह्यूमैनिटी हो रही है, और एडे वे होस्पिटल आ के पुलिस सौनी च बदल देना, और वो संचालक आ के कि बुरी तरह तो सारा कुछ देखे, मैं हर चीज लाइव की, मैं कुछ लुकाया नहीं लोगों को। कुछ लोग कहते कि जी असल चीज थी तो दिखाई नहीं, कहते जो बंदा लत टुटी वाला आया वो कोई कांड करके आया से गुगू का दोस्त से। हाँ जी देखो ये साडा होस्पिटल आ, साडे कोई भी मरीज आएगा भाजी अं इलाज करना ही करना, साडे को मेरा दोस्त भी आएगा वह इलाज होएगा, मेरा दुश्मन भी आएगा वह भी इलाज होएगा, माड़े तो माड़ा बंदा भी आएगा, अगर वो लत टुटी है सब तो पहला टीका लगेगा वह इलाज होएगा, फर्स्ट एड दी जाएगी, उस तो बाद मरीज सानू ना नहीं दस रहा कि मैं कोई कांड करके आया, नहीं साडे तो लुका रहा, तो सानू कि पता लगेगा। अगले दिन पुलिस अगर आई है तो उन्होंने पूरी पूरी जानकारी दी गई है, एंबूलेंस का नंबर, ड्राइवर का नंबर, किधर मरीज गया, किहड़ी एंबूलेंस से गया, नाल ड्राइवर नंबर दिता गया, फिर भी क्यों उन्होंने मतलब ये साढ़े ना थोड़ी जी मिस बिहेव किया आके, मतलब कि एक होस्पिटल का संचालक आ उपर ऑपरेशन होंदे पे ने, और उन्होंने कहा जा रहा कि इन्हू चुक के गड्डी सुट्टो, इन्हू थाने लै जाओ, ये पनाह का परचा दे दो, मैं स्टाफ ना मिसबिहेव किया जा रहा लड़कियों, मतलब देखो मरीज नू पिछले दरवाजे थानी पहुंचा दिता। अच्छा। पिछला दरवाजा ही है नहीं होस्पिटल का, तुसीं जाके सारा देख सकते होस्पिटल, हाँ जी, क्योंकि जो अहीं झूठ बोलते हैं झूठ नू सपाउण वास्ते कई तरह के झूठ बोलने पैणगे, पर चलो मुकदी गल इत्थे इह आ कि मैं ये चाहुंदा हुण कि प्रॉब्लम्स जरूर उपर सिस्टम नू हैगी आ साडे काम तों,
ਇਹ ਮੈਂ ਅੱਜ ਤੋਂ 4 ਮਹੀਨੇ ਪਹਿਲਾਂ ਮੇਰੇ ਤੇ ਪਰਚਾ ਆਇਆ। ਦੇਖੋ ਇਸ ਚੀਜ਼ ਬਾਰੇ ਤੁਹਾਨੂੰ ਨਹੀਂ ਨੌਲੇਜ, ਮੈਨੂੰ ਜਦੋਂ ਰਾਸ਼ਨ ਵੰਡਣ ਗਿਆ ਸੀਗਾ 4 ਲੱਖ ਦਾ ਮੈਂ ਰਾਸ਼ਨ ਲੈ ਕੇ ਗਿਆ ਬਟਾਲਾ ਭਾਰਦੋ ਕੈਂਪ 'ਚ, ਉੱਥੇ ਮੇਰੇ ਤੇ ਕਿਉਂ ਪਰਚਾ ਕਰ ਦਿੱਤਾ ਗਿਆ? ਰਾਸ਼ਨ ਵੰਡਣ ਦਾ ਹੀ ਪਰਚਾ ਕਰ ਦਿੱਤਾ ਗਿਆ। ਉਹ ਕਿਤੇ ਨਾ ਕਿਤੇ ਉਹ ਦਰਸਾਉਂਦੀ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੁਖੀ ਹੈ ਸਾਡੇ ਕੰਮ ਤੋਂ। ਚਲੋ ਮੈਂ ਇੱਥੇ ਇਹ ਕਹਾਂਗਾ ਕਿ ਮੈਂ ਅੱਗੇ ਆਪਣਾ ਕੰਮ ਕਰਨਾ ਚਾਹੁੰਦਾ, ਮੈਂ ਮੇਰਾ ਮੋਟਿਵ ਭਾਜੀ ਹੈ ਕਿ ਮੈਂ ਮਾਨਵਤਾ ਦੀ ਸੇਵਾ ਕਰਨੀ ਚਾਹੁੰਦਾ। ਮੈਨੂੰ ਮੇਰੇ ਜਿਹੜੇ ਮਰੀਜ਼, 3 ਮਰੀਜ਼ ਮਰ ਗਏ ਨੇ ਹਸਪੀਟਲ ਦੇ ਇਹ ਸਾਰੇ ਮਾਹੌਲ 'ਚ 3 ਪੇਸ਼ੈਂਟ ਮਰੇ ਨੇ, ਔਰ ਕਾਫੀ 40-50 ਮਰੀਜ਼ ਨੇ ਜਿਹੜੇ ਵਿਚਾਰੇ ਰੁਲੇ ਨੇ, ਜਿਹਨਾਂ ਦੇ ਜ਼ਖਮ ਗਲ ਗਏ ਨੇ ਕਿਉਂਕਿ ਇਲਾਜ ਬਿਨਾਂ, ਕਿਉਂਕਿ ਜੋ ਅਸੀਂ ਫੈਸਿਲਿਟੀਆਂ ਦੇ ਰਹੇ ਹਾਂ ਉਹ ਕੋਈ ਵੀ ਹਸਪੀਟਲ ਫੈਸਿਲਿਟੀਆਂ ਨਹੀਂ ਦੇ ਸਕਦਾ। ਹਾਂਜੀ, ਔਰ ਉਹਨਾਂ ਮਰੀਜ਼ਾਂ ਦਾ ਮੈਨੂੰ ਬੜਾ ਦੁੱਖ ਆ ਕਿ ਉਹ ਮੇਰੀ ਆਤਮਾ ਨੂੰ ਬੜੀ ਠੇਸ ਵੱਜੀ ਗਈ। ਇਹ ਸਾਰੇ ਛੋਟੇ ਜਿਹੇ ਰੌਲੇ ਰੱਪੇ ਜਾਂ ਸਾਡੇ ਨਾਲ ਕੋਈ ਰੰਜਿਸ਼ ਹੈ ਵੀ ਹੈ ਕਿਸੇ ਦੀ, ਹਾਂਜੀ, ਪਰ ਉਹ ਮਰੀਜ਼ਾਂ ਵਿਚਾਰਿਆਂ ਦਾ ਕੀ ਕਸੂਰ ਹੈ ਜਿਹੜੇ 3 ਮਰੀਜ਼ ਮਰ ਗਏ ਨੇ? ਮੈਂ ਰਿਪੋਰਟਿੰਗ ਤੁਹਾਡੇ ਹਸਪੀਟਲ ਦੀ ਵੀ ਕਰਕੇ ਆਇਆ, ਪਰਸੋਂ ਹੀ ਗਿਆ ਸੀਗਾ ਉੱਥੇ, ਉਹਨੂੰ ਸੀਲ ਕੀਤਾ ਹੋਇਆ। ਇਹ ਸਾਰਾ ਸੀਲ ਉਹਨੂੰ ਕੋਰੋਨਾ ਵਾਇਰਸ ਦੇ 4 ਮਰੀਜ਼ ਨਿਕਲੇ ਤਾਂ ਕਰਕੇ ਕੀਤਾ ਕਿ ਜਾਂ ਸਿਰਫ ਤੁਹਾਡੀ ਗ੍ਰਿਫਤਾਰੀ ਕਰਕੇ? ਜਵਾਬ ਮੰਗਦਾ, ਆਵਾਮ ਕੋ ਜਵਾਬ ਮੰਗਦਾ ਕਿ ਸਾਰੇ ਡਾਕਟਰ ਨੈਗੇਟਿਵ, ਸਾਰਾ ਸਟਾਫ ਨੈਗੇਟਿਵ, ਇੱਕ ਗੇਟ ਕੀਪਰ ਪੋਜ਼ਿਟਿਵ ਆਇਆ, ਔਰ ਇੱਕ ਹੈਲਪਰ ਪੋਜ਼ਿਟਿਵ ਆਇਆ, ਔਰ ਇੱਕ ਸਫਾਈ ਕਰਮਚਾਰੀ ਪੋਜ਼ਿਟਿਵ ਆਉਣ ਦੇ ਨਾਲ ਹੀ ਸਾਰਾ ਹਸਪੀਟਲ ਸੀਲ। 300-bedded ਹਸਪੀਟਲ ਹੈ, ਜ਼ਿਲ੍ਹੇ ਦਾ ਸਭ ਤੋਂ ਵੱਡਾ ਹਸਪੀਟਲ। ਕਹਿੰਦੇ ਕਿ 4 ਵੱਡੇ ਡਾਕਟਰ ਆਏ ਨੇ ਤਾਂ ਸੀਲ ਕੀਤਾ? ਨਾ, ਕੋਈ ਨਹੀਂ, ਨਾ ਨਾ ਕੋਈ, ਮੈਂ ਦੇਖੋ ਸਾਰਾ ਰਿਕਾਰਡ, ਦੇਖੋ ਹਰ ਚੀਜ਼ ਦਾ। ਇਹ ਡਾਕਟਰ ਨੇ, ਸਾਡੇ ਵੱਡੇ ਡਾਕਟਰ ਨੈਗੇਟਿਵ ਆਏ ਨੇ, ਸਾਰੇ ਡਾਕਟਰ ਨੈਗੇਟਿਵ ਨੇ, ਸਟਾਫ ਨੈਗੇਟਿਵ ਆ। 95 ਬੰਦੇ ਉੱਥੇ ਕੰਮ ਕਰਦੇ ਆ ਭਾਜੀ, 95 ਬੰਦੇ ਉੱਥੇ ਜੌਬ ਕਰਦੇ ਨੇ, 95 ਦੇ ਵਿੱਚੋਂ 3 ਬੰਦੇ ਪੋਜ਼ਿਟਿਵ ਆਉਂਦੇ ਨੇ, ਔਰ SDM ਸਾਹਿਬ ਆਉਂਦੇ ਨੇ ਉੱਥੇ, ਸਿਵਲ ਸਰਜਨ ਆਉਂਦੇ ਨੇ, ਮਤਲਬ ਸਾਰੇ ਆ ਕੇ ਤੇ ਉਹਨੂੰ ਬੰਦ ਕਰਾ ਦਿੰਦੇ ਨੇ। ਕਿਤੇ ਨਾ ਕਿਤੇ ਉਹਨਾਂ ਦਾ ਕਸੂਰ ਨਹੀਂ, ਮੈਂ ਕਹਿ ਰਿਹਾ ਪ੍ਰੋਬਲਮ ਕਿਤੇ ਨਾ ਕਿਤੇ ਹੈਗੀ ਆ। ਕੋਈ ਇਹ ਨਹੀਂ ਚਾਹੁੰਦੇ ਕਿ ਹਸਪੀਟਲ ਗਰੀਬਾਂ ਦੀ ਸੇਵਾ ਵਾਸਤੇ ਚੱਲਦਾ ਰਹੇ। ਮੈਂ ਇੱਕ ਹੋਰ ਗੱਲ ਕਹਾਂਗਾ ਕਿ ਆਵਾਮ ਦਾ ਹਸਪੀਟਲ ਹੈ, ਇਕੱਲੇ ਗੁੱਗੂ ਦੀ ਪ੍ਰੋਪਰਟੀ ਨਹੀਂ, ਇਹ ਨਵਤੇਜ ਸਿੰਘ ਗੁੱਗੂ ਦੀ ਪ੍ਰੋਪਰਟੀ ਨਹੀਂ ਗੀ ਕਿ ਜਿਹਨੂੰ ਤੁਸੀਂ ਬੰਦ ਕਰਾ ਲੋਗੇ, ਇਹ ਪੂਰੀ ਆਵਾਮ ਦਾ ਹਸਪੀਟਲ ਹੈ, ਜਨਤਾ ਦਾ ਹਸਪੀਟਲ ਹੈ, ਗਰੀਬ ਦੀਨ ਦੁਖੀ ਬੇਸਹਾਰੇ ਲੋਕਾਂ ਦਾ ਹਸਪੀਟਲ ਹੈ, ਔਰ ਲੋਕਾਂ ਦੇ ਖੂਨ ਪਸੀਨੇ ਨਾਲ ਬਣਿਆ ਹਸਪੀਟਲ ਆ। ਇਹਨੂੰ ਦੁਨੀਆ ਦੀ ਕੋਈ ਤਾਕਤ ਬੰਦ ਨਹੀਂ ਕਰਾ ਸਕਦੀ। ਇਹ ਜੇ ਬੰਦ ਕਰਾਉਣਗੇ ਤੇ ਜਨਤਾ ਨੇ, ਆਵਾਮ ਨੇ, ਦੀਨ ਦੁਖੀ ਬੇਸਹਾਰੇ ਲੋਕਾਂ ਨੇ ਆਪੇ ਖਿਲਾ ਲੈਣਾ। ਹੁਣ ਗੇਮ ਦੂਜੇ ਪਾਸੇ ਘੁੰਮਦੀ ਜਾ ਰਹੀ ਹੈ ਕਿ ਮੈਂ SDM ਦੇ ਬਿਆਨ ਸੁਣ ਰਿਹਾ ਸੀ, ਕਹਿੰਦੇ ਕਿ 5 ਮੰਜ਼ਲਾ ਜਿਹੜੀ ਹੈ, ਤੁਸੀਂ ਦੇਖੋ ਜੀ ਹਰ ਚੀਜ਼ ਤੁਹਾਡੇ ਸਾਹਮਣੇ ਆ। ਹੁਣ ਮਤਲਬ 5 ਮੰਜ਼ਲਾ ਬਿਲਡਿੰਗ ਵੀ ਚੁਭਣ ਲੱਗ ਪਈ ਆ, ਹੁਣ ਉਹਦੇ ਸਾਹਮਣੇ ਇੱਕ ਦਰਗਾਹ ਵਿੱਚ ਆ ਗਈ ਆ ਲਾਗੇ। ਪਹਿਲਾਂ 3 ਸਾਲ ਇਹ ਹਸਪੀਟਲ ਬੰਦ ਆ ਰਿਹਾ, ਉਦੋਂ ਨਹੀਂ ਇਹਨਾਂ ਨੂੰ ਪਤਾ ਲੱਗਾ। ਦੇਖੋ ਨਾ ਕਿਤੇ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਇਹਨਾਂ ਕੋਲੋਂ ਤੁਸੀਂ ਪੁੱਛੋ ਜਾ ਕੇ ਕਿ ਤੁਹਾਨੂੰ ਅੱਜ ਹੀ ਕਿਉਂ, ਔਰ ਪਹਿਲੀ ਗੱਲ ਹੈ ਕਿ ਜਿੱਥੇ ਸੇਵਾ ਹੋ ਰਹੀ ਆ, ਜਿਹੜੀ ਚੀਜ਼ ਇੱਕ ਚੈਰੀਟੇਬਲ ਹਸਪੀਟਲ, ਗੁਰਦੁਆਰਾ, ਮੰਦਿਰ, ਮਸੀਤ ਜਿਹੜੀਆਂ ਨੇ, ਇਹਨਾਂ 'ਤੇ ਤਾਂ ਕੋਈ, ਇਹ ਤਾਂ ਇੱਕ ਲੋਕਾਂ ਵਾਸਤੇ ਆ, ਲੋਕਾਂ ਨੂੰ ਇੱਕ ਮੈਸੇਜ ਦੇਣ ਲਈ। ਇਹ ਹਸਪੀਟਲ ਤਾਂ ਉਹਨਾਂ ਤੋਂ ਵੀ ਉੱਪਰ ਆ ਕਿ ਇੱਕ ਗੁਰਦੁਆਰੇ, ਮੰਦਿਰ, ਮਸੀਤ ਨਾਲੋਂ ਵੀ ਉੱਪਰ ਆ ਕਿ ਜਿੱਥੋਂ ਲੋਕ ਆਪਣਾ ਜੀਵਨ ਲੈ ਕੇ ਜਾਂਦੇ ਨੇ। 5 ਲੱਖ ਦਾ ਪਰਸਨ 45,000 'ਚ ਹੁੰਦਾ, ਔਰ ਉਸ ਚੀਜ਼ ਨੂੰ ਅੱਜ ਕਹਿੰਦੇ ਨੇ ਕਿ ਬੰਦ ਕਰਾ ਦੇਣਾ ਵਾ। ਇਹਦੀ ਬਿਲਡਿੰਗ 5 ਮੰਜ਼ਲ ਬਣ ਗਈ, ਸਾਹਮਣੇ ਇੱਕ ਇਹਦੇ ਮਸੀਤ ਆ, ਮਤਲਬ ਇਹ ਚੀਜ਼ਾਂ ਜਿਹੜੀਆਂ ਨੇ, ਹੁਣ 500 ਘਰ ਆਲੇ ਦੁਆਲੇ ਉਹਦੇ, ਜਾਂ ਫਿਰ 500 ਘਰ ਨੂੰ ਵੀ ਇਹ ਬੰਦ ਕਰਾਉਣ, ਉਹਨਾਂ ਨੂੰ ਵੀ ਖਾਲੀ ਕਰਾਉਣ। ਹਸਪੀਟਲ ਬੰਦ ਤਾਂ ਨਹੀਂ ਹੋਊਗਾ? ਨਹੀਂ ਭਾਜੀ, ਹਸਪੀਟਲ ਮੇਰਾ ਨਹੀਂਗਾ, ਮੇਰਾ ਹੋਏਗਾ ਤੇ ਸ਼ਾਇਦ ਬੰਦ ਕਰਾ ਲੈਣਾ, ਪਰ ਇਹ ਜਨਤਾ ਦਾ ਹਸਪੀਟਲ ਆ, ਆਵਾਮ ਦਾ ਹਸਪੀਟਲ ਆ। ਜਿੰਨਾ ਚਿਰ ਇਹ ਰੱਬ ਰੂਪ ਡਾਕਟਰ ਮੇਰੇ ਨਾਲ, ਮੇਰੀ ਸਪੋਰਟ ਤੇ ਨੇ, ਮੇਰੇ ਸਾਥ ਦੇ ਰਹੇ ਨੇ, ਤੇ ਇਸ ਹਸਪੀਟਲ ਨੂੰ ਕੋਈ ਦੁਨੀਆ ਦੀ ਕੋਈ ਤਾਕਤ ਬੰਦ ਨਹੀਂ ਕਰਾ ਸਕਦੀ, ਕਿਉਂਕਿ ਲੋਕਾਂ ਦਾ ਆਵਾਮ ਆ, ਆਵਾਮ ਤੋਂ ਉੱਪਰ ਕੁਝ ਨਹੀਂ। ਹਾਂਜੀ, ਪਾਵਰ ਕਮ ਫਰੋਮ ਪੀਪਲਸ, ਜਿਹੜੀ ਪਾਵਰ ਆ ਉਹ ਆਵਾਮ ਤੋਂ ਆਉਂਦੀ ਆ। ਇਹ ਸਾਡੇ ਸੇਵਾਦਾਰ ਨੇ, ਇਹ ਸਾਡੇ ਸੇਵਾਦਾਰ ਨੇ ਲੋਕ, ਸਾਡੀ ਵੋਟ ਨਾਲ, ਸਾਡੇ ਟੈਕਸ ਨਾਲ ਇਹਨਾਂ ਦੀਆਂ ਤਨਖਾਹਾਂ ਮਿਲਦੀਆਂ ਨੇ, ਸਾਡੀ ਵੋਟ ਨਾਲ ਇਹਨਾਂ ਨੂੰ ਕੁਰਸੀਆਂ ਮਿਲਦੀਆਂ ਨੇ। ਇਹ ਕਿੱਦਾਂ, ਮਤਲਬ ਆਵਾਮ ਦਾ ਗਲਾ ਕਿੱਦਾਂ ਘੁੱਟ ਸਕਦੇ ਨੇ? ਔਰ ਜਿਹੜੇ 3 ਮਰੀਜ਼ ਮਰੇ ਨੇ, ਜਿਹੜੇ ਰੁਲੇ ਨੇ, ਉਹ ਬਕਾਇਦਾ ਉਹਨਾਂ ਦਾ ਵੀ ਜਵਾਬ ਅਸੀਂ ਮੰਗਦੇ ਹਾਂ। ਮੈਂ ਆਵਾਮ ਨੂੰ ਕਹਿੰਦਾ ਵਾਂ, ਸਾਰੇ ਲੋਕਾਂ ਨੂੰ ਕਹਿੰਦਾ ਕਿ ਇਹ ਜਵਾਬ ਆਵਾਮ ਨੂੰ ਦਿਓ ਕਿ ਉਹ ਮਰੀਜ਼ਾਂ ਦੀ ਮੌਤ ਦਾ ਕੌਣ ਜ਼ਿੰਮੇਵਾਰ ਆ? ਇਹ ਦੁੱਖ ਦੀ ਗੱਲ ਆ, ਮੇਰੇ ਨਾਲ ਮਾੜੀ ਜੀ ਅਗਰ ਇਹਨਾਂ ਦੀ ਤਕਰਾਰ ਹੋਈ ਆ, ਤੇ ਪੂਰੇ ਹਸਪੀਟਲ ਦੇ ਮਰੀਜ਼ ਮਰ ਗਏ ਨੇ, 3 ਮਰੀਜ਼ ਮਰੇ ਨੇ, ਔਰ 10-15 ਮਰੀਜ਼ ਰੁਲੇ ਨੇ, ਬਾਕੀ ਵਿਚਾਰੇ ਹਸਪੀਟਲ ਦੇ ਵਿੱਚ ਇਹਨਾਂ ਕੱਢ ਦਿੱਤਾ 150 ਮਰੀਜ਼, ਸਾਰਾ ਹਸਪੀਟਲ ਖਾਲੀ ਕਰਾਇਆ। ਉਹ ਮਰੀਜ਼ ਕਿੱਥੇ ਗਏ ਨੇ? ਉਹਨਾਂ ਦਾ ਕੀ ਹਾਲ ਆ? ਉਹਨਾਂ ਦੇ ਸਾਨੂੰ ਬਾਅਦ ਫੋਨ ਆਉਂਦੇ ਰਹੇ ਨੇ। ਜਦੋਂ ਮੈਂ ਬਾਹਰ ਸੀ, ਅਗਲੇ ਦਿਨ ਹੀ 2 ਦਿਨ ਮੈਂ ਬਾਹਰ ਰਿਹਾ ਵਾਂ, ਮੈਨੂੰ ਹਜ਼ਾਰਾਂ ਕਾਫੀ ਕਾਲਸ ਆਈਆਂ ਨੇ ਉਹਨਾਂ ਦੀਆਂ ਕਿ ਸਾਡਾ ਇਲਾਜ ਨਹੀਂ ਹੋ ਰਿਹਾ, ਸਾਨੂੰ ਟੀਕਾ ਨਹੀਂ ਲੱਗ ਰਿਹਾ। ਉਹਨਾਂ ਦਾ ਮੈਂ ਜਵਾਬ ਮੰਗਦਾ ਕਿ ਉਹਨਾਂ ਦਾ ਜ਼ਿੰਮੇਵਾਰ ਕੌਣ ਆ? ਉਹ ਸਵਾਲ ਜਿਹੜਾ ਇਹਨਾਂ ਨੂੰ ਦੇਣਾ ਚਾਹੀਦਾ ਕਿ ਉਹਨਾਂ ਦਾ ਕੀ ਕਸੂਰ ਸੀ, ਔਰ 300-bedded ਹਸਪੀਟਲ 'ਚੋਂ 3 ਬੰਦੇ ਅਗਰ ਪੋਜ਼ਿਟਿਵ ਆਏ ਨੇ, ਤੇ ਉਸ ਹਸਪੀਟਲ ਨੂੰ ਬੰਦ ਕਰਾਉਣਾ ਜਾਇਜ਼ ਆ? ਅਗਰ ਨਰਿੰਦਰ ਮੋਦੀ ਜੀ ਕਹਿੰਦੇ ਨੇ ਕਿ ਡਾਕਟਰ ਵਾਰੀਅਰ ਨੇ, ਹਾਂਜੀ, ਔਰ ਅੱਜ ਵੇਖੋ ਅਸੀਂ ਜੇਲ੍ਹ ਦੇ ਬਾਹਰ ਖੜੇ ਆ, ਸਾਨੂੰ ਆਹ ਪ੍ਰਾਈਜ਼ ਮਿਲਿਆ ਕਿ ਮੈਨੂੰ ਜੇਲ੍ਹ 'ਚ ਵੀ ਸੁੱਟਿਆ ਇਹਨਾਂ ਨੇ, ਇਹਨਾਂ ਦੀ ਆਤਮਾ ਨੂੰ ਠੰਡ ਪੈ ਗਈ ਹੈ ਹੁਣ ਕਿ ਇੱਕ ਨਵਤੇਜ ਸਿੰਘ ਨੂੰ ਜੇਲ੍ਹ ਵਿਖਾਉਣੀ ਹੈ, ਬਸ ਇਹਨਾਂ ਦਾ ਇਹੀ ਮੋਟਿਵ ਸੀਗਾ। ਹਾਂਜੀ।
ਹੁਣੇ ਹੁਣੇ ਨਵਤੇਜ ਹੁਣੀ ਜਮਾਨਤ ਲੈ ਕੇ ਜੇਲ੍ਹ ਤੋਂ। ਇੱਕ ਗੱਲ ਜਿਹੜੀ ਆ ਦੁਖਦਾਈ ਹੈ ਕਿ ਤਿੰਨ ਲੋਕਾਂ ਦੀ ਇਸ ਸਭ ਦੇ ਵਿੱਚ ਮੌਤ ਹੋ ਗਈ ਕਿ ਜੋ ਗ੍ਰਿਫਤਾਰੀ ਹੋਈ ਜਾਂ ਵੀਡੀਓਜ਼ ਬਣੀਆਂ ਜਾਂ ਸੋਸ਼ਲ ਮੀਡੀਆ ਦੇ ਉੱਪਰ ਸਾਰੀ ਚਰਚਾ ਹੋਈ, ਤਿੰਨ ਮਰੀਜ਼ਾਂ ਦੀ ਕਹਿ ਰਹੇ ਨੇ ਕਿ ਮੌਤ ਹੋ ਗਈ ਆ। ਇਹ ਇੱਕ ਚਿੰਤਾਜਨਕ ਅਤੇ ਪ੍ਰਸ਼ਾਸਨ ਦੇ ਉੱਪਰ ਵੱਡਾ ਸਵਾਲ ਹੈ। ਇਹਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਪਠਾਨਕੋਟ। ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਨਵਤੇਜ ਗੁੱਗੂ ਹੋਣਾ ਦੇ ਹਸਪੀਟਲ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਜਿਸ ਦੇ ਵਿੱਚ ਇਹ ਦਿਸਿਆ ਕਿ ਨਵਤੇਜ ਗੁੱਗੂ ਹੋਣਾ ਦੇ ਨਾਲ ਪੰਜਾਬ ਪੁਲਿਸ ਧੱਕਾ ਕਰਦੀ ਨਜ਼ਰ ਆ ਰਹੀ ਹੈ। ਜਿਸ ਤੋਂ ਬਾਅਦ ਨਵਤੇਜ ਗੁੱਗੂ ਹੋਣਾ ਨੂੰ ਗ੍ਰਿਫਤਾਰ ਕੀਤਾ, 3 ਦਿਨ ਦਾ ਰਿਮਾਂਡ ਲਿਆ ਅਤੇ 3 ਦਿਨ ਜੇਲ੍ਹ ਦੇ ਵਿੱਚ ਰਹਿਣਾ ਪਿਆ। ਨਵਤੇਜ ਗੁੱਗੂ ਹੋਣੀ ਹੁਣੇ ਜਮਾਨਤ ਮਿਲੀ ਆ, ਬਾਹਰ ਆਇਆ ਜੇਲ੍ਹ ਤੋਂ ਸਾਡੇ ਨਾਲ ਆ। ਬਾਈ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਕਿਵੇਂ ਦੇਖਦੇ ਸਾਰੇ ਇਸ ਸਿਨੈਰੀਓ ਨੂੰ? ਸਭ ਤੋਂ ਪਹਿਲਾਂ ਤਾਂ ਮੈਂ ਦੇਖੋ ਧੰਨਵਾਦ ਕਰਦਾ ਹਾਂ ਕਿ ਜਿਹਨਾਂ ਲੋਕਾਂ ਨੇ ਮੇਰੀ ਸਪੋਰਟ ਕੀਤੀ ਆ, ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਅੱਜ ਆਏ ਹੋ ਇੱਥੇ। ਔਰ ਸੋਸ਼ਲ ਮੀਡੀਆ ਹੀ ਸਭ ਤੋਂ ਵੱਡੀ ਤਾਕਤ ਅੱਜ ਕੱਲ੍ਹ। ਹਾਂਜੀ, ਔਰ ਉਸ ਤੋਂ ਬਾਅਦ ਅੱਜ ਮੈਨੂੰ ਜਿਹੜੀ ਸਭ ਤੋਂ ਵੱਧ ਖੁਸ਼ੀ ਹੋਈ ਆ, ਚਲੋ ਮੇਰੇ ਆਤਮਾ ਨੂੰ ਜਿਹੜੀ ਸ਼ਾਂਤੀ ਮਿਲੀ ਆ ਕਿ ਜਿਹੜੇ ਸਾਡੇ ਹੋਸਪਿਟਲ ਦੇ ਡਾਕਟਰ ਨੇ, ਸੀਨੀਅਰ ਡਾਕਟਰਸ ਨੇ, ਡਾਕਟਰ ਮਨਜੀਤ ਸਿੰਘ ਬੱਬਰ ਜੀ ਨੇ ਜਿਹੜੇ ਬਹੁਤ ਹੀ ਮਾਹਿਰ ਡਾਕਟਰ ਨੇ, ਡਾਕਟਰ ਦੀਪਕ ਜੀ ਨੇ ਜਿਹੜੇ ਔਰਥੋ ਦੇ ਬੜੇ ਸਾਡੇ ਪੰਜਾਬ ਦਾ ਇਹਨਾਂ ਦੇ ਇੱਕ ਨਾਮ ਆ, ਔਰ ਇਹ ਡਾਕਟਰਸ ਅੱਜ ਮੇਰੇ ਨਾਲ ਖੜੇ ਨੇ, ਮੇਰੇ ਵਾਸਤੇ ਸਭ ਤੋਂ ਵੱਡੀ ਖੁਸ਼ੀ ਆ ਕਿ ਦੇਖੋ ਜੇਕਰ ਜਿਹੜੇ ਹਿਸਾਬ ਨਾਲ ਸਾਰਾ ਕੁਝ ਹੋਇਆ, ਜਿੰਨੇ ਤਰੀਕੇ ਨਾਲ ਤੁਸੀਂ ਸਾਰਾ ਦੇਖਿਆ ਹੀ ਆ ਕਿ ਪਹਿਲਾਂ ਕੀ ਹੋਇਆ, ਬਾਅਦ 'ਚ ਕੀ ਹੋਇਆ, ਫਿਰ ਸਟੈਪ ਬਾਈ ਸਟੈਪ ਮੈਨੂੰ ਇੱਥੋਂ ਤੱਕ ਇਹਨਾਂ ਨੇ ਜੇਲ੍ਹ ਤੱਕ ਪਹੁੰਚਾ ਹੀ ਦਿੱਤਾ ਆਖਿਰ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹੋਸਪਿਟਲ ਦਾ ਸਟਾਫ ਔਰ ਜਿਹੜੇ ਡਾਕਟਰਸ ਨੇ, ਅਗਰ ਇਹ ਅੱਜ ਮੇਰੇ ਨਾਲ ਖੜੇ ਨੇ ਤਾਂ ਮੇਰੇ ਵਾਸਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਮੈਨੂੰ ਲੱਗਦਾ ਸੀ ਕਿ ਆਉਣ ਵਾਲੇ ਸਮੇਂ ਜਿਹੜਾ ਸਾਡਾ ਹੋਸਪਿਟਲ ਆ ਉਹ ਵਧੀਆ ਪਰਫੋਰਮੈਂਸ ਕਰੇ। ਮਤਲਬ ਜਿਹੜਾ ਸਾਡਾ ਮੇਨ ਮੋਟਿਵ ਸਾਡਾ ਹੈ ਕਿ ਲੋਕਾਂ ਦੀਨ ਦੁਖੀਆਂ ਦੀ ਸੇਵਾ, ਔਰ ਉਹ ਮੈਨੂੰ ਲੱਗਦੀ ਕਿ ਜਿਵੇਂ ਅੱਜ ਮੈਨੂੰ ਡਾਕਟਰਸ ਮਿਲੇ ਨੇ ਮੇਰੇ, ਹਾਂਜੀ ਸਾਡੇ ਸੀਨੀਅਰ ਡਾਕਟਰਸ ਨੇ। ਪਹਿਲੇ ਦਿਨ ਤੋਂ ਮੈਂ ਥੋੜ੍ਹਾ ਜਾਣਨਾ ਚਾਹੁੰਦਾ ਤੁਹਾਡੇ ਕੋਲ ਆਪ ਕਿ ਪਹਿਲੇ ਦਿਨ ਜਦੋਂ ਪੁਲਿਸ ਆਈ, ਅਸੀਂ ਵੀਡੀਓ ਦੇਖੀ ਕਿ ਪੁਲਿਸ, ਤੁਸੀਂ ਕਹਿ ਰਹੇ ਹੋ ਮੁਖਤਾਰ ਸਿੰਘ SHO ਜਿਹੜਾ ਧੱਕਾ ਤੁਹਾਡੇ ਨਾਲ ਕਰਦਾ ਰਿਹਾ, ਪੁਲਿਸ ਆਈ ਕਿਉਂ ਸੀ ਤੁਹਾਡੇ ਉੱਥੇ? ਦੇਖੋ, ਕੋਈ ਮਰੀਜ਼ ਆਇਆ ਸੀਗਾ ਸਾਡੇ ਕੋਲ, ਉਹਦੀ ਲੱਤ ਟੁੱਟ ਗਈ ਸੀ ਗੱਡੀ 'ਚ ਵੱਜ ਕੇ, ਔਰ ਉਹ ਇੱਕ ਦਿਨ ਸਾਡੇ ਕੋਲ ਰਿਹਾ ਪੇਸ਼ੈਂਟ। ਉਸ ਤੋਂ ਬਾਅਦ ਉਹ ਅੱਗੇ ਰੈਫਰ ਹੋ ਗਿਆ ਕਿਉਂਕਿ ਫੌਜੀ ਸੀਗਾ, ਉਹਨੇ ਕਿਹਾ ਕਿ ਮੈਂ ਕਿਸੇ ਆਰਮੀ ਹੋਸਪਿਟਲ ਤੋਂ ਹੀ ਆਪਣਾ ਇਲਾਜ ਕਰਾਉਣਾ, ਉਹ ਚਲਾ ਗਿਆ। ਉਸ ਤੋਂ ਬਾਅਦ ਪੁਲਿਸ ਆਫਿਸਰ ਸਾਡੇ ਕੋਲ ਆਏ ਔਰ ਉਹਨਾਂ ਨੇ ਜਿਹੜੀ ਗੱਲਬਾਤ ਕਰਨ ਦਾ ਉਹਨਾਂ ਦਾ ਤਰੀਕਾ ਸੀ, ਕਿਉਂਕਿ ਉੱਪਰ ਆਪਰੇਸ਼ਨ ਹੁੰਦੇ ਪਏ ਸੀਗੇ, ਔਰ ਉਹਨਾਂ ਨੇ ਬੜਾ ਮਤਲਬ ਕਿ ਕੁਝ ਬੈਡ ਲੈਂਗੁਏਜ ਦੇ ਨਾਲ ਮੇਰੇ ਨਾਲ ਗੱਲਬਾਤ ਕੀਤੀ ਕਿ ਮਤਲਬ ਚੌਕੇ ਨੂੰ ਠਾਣੇ ਸੁੱਟੋ, ਉਹਨੂੰ ਲੈ ਕੇ ਜਾਓ, ਕਿਉਂਕਿ ਪਹਿਲਾਂ ਮੇਰੇ ਨਾਲ ਬੜੀ ਵਾਰ ਟੋਰਚਰ ਕਰ ਚੁੱਕੇ ਨੇ ਮੈਨੂੰ। ਮਤਲਬ ਉਹ ਮੈਨੂੰ ਕਾਰਨ ਨਹੀਂ ਸਮਝ ਕਿ ਮੇਰੇ ਤੋਂ ਦੁਖੀ ਬਕਾਇਦਾ ਕਿ ਇਹਨਾਂ ਨੂੰ ਮੈਂ ਹੁਣ ਵੀ ਜਦੋਂ ਵੱਡੇ ਅਫਸਰਾਂ ਨਾਲ ਮੇਰੀ ਗੱਲਬਾਤ ਹੋਈ ਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਰਿਸਪੈਕਟ ਚਾਹੁੰਦੇ ਹਾਂ ਤੁਹਾਡੇ ਤੋਂ, ਅਸੀਂ ਵੀ ਸਮਾਜ ਦੀ ਸੇਵਾ ਕਰ ਰਹੇ ਹਾਂ, ਸਾਨੂੰ ਵੀ ਆ ਕਿ ਤੁਸੀਂ ਸਾਨੂੰ ਆ ਗਈ ਜਿਤਨਾ ਬੋਲੋ। ਬਸ ਪ੍ਰੋਬਲਮ ਇੱਥੇ ਹੀ ਆ ਕਿ ਆ ਕੇ ਕਦੀ ਪਰਚਾ ਕਰ ਦੇਣਾ, ਕਦੀ ਮਤਲਬ ਗਲਤ ਬੋਲਣਾ, ਕਦੀ ਮਤਲਬ ਕਿਤੇ ਨਾ ਕਿਤੇ ਪ੍ਰੋਬਲਮ ਇਹੀ ਆ ਕਿ ਕੋਈ ਨਾ ਕੋਈ ਉੱਪਰ ਸਿਸਟਮ 'ਚ ਕੋਈ ਚਾਹੁੰਦਾ ਵਾ ਕਿ ਇਹ ਜਿਹੜਾ ਹੋਸਪਿਟਲ ਹੈ ਬੰਦ ਹੋ ਜੇ। ਕੌਣ ਕੌਣ ਚਾਹੁੰਦਾ ਸਿਸਟਮ? ਤੁਸੀਂ ਤਾਂ ਪਿਛਲੀ ਵੀਡੀਓ ਤੁਹਾਡੀ ਦੇਖੀ, ਕਾਂਗਰਸ ਦੇ ਕਈ ਮੰਤਰੀਆਂ ਨੂੰ ਸਿੱਧਾ ਹੀ ਕਹਿਤਾ ਕਿ ਮੰਤਰੀ ਚਾਹੁੰਦੇ ਨਹੀਂ ਹੈ ਕਿ ਮੈਂ ਗੁੱਗੂ ਇੱਥੇ ਕੰਮ ਕਰਾਂ, ਨਹੀਂ ਚਾਹੁੰਦੇ। ਪ੍ਰੋਬਲਮ ਆ ਦੇਖੋ ਕਿ ਸਿਸਟਮ, ਦੇਖੋ ਚਲੋ ਮੈਂ ਇਸ ਟਾਈਮ ਮੈਨੂੰ ਇਹ ਤਾਂ ਨਹੀਂ ਪਤਾ ਕਿ ਹੈ ਨਾ, ਦੇਖੋ ਕਿ ਬਾਕੀ ਕਿਤੇ ਨਾ ਕਿਤੇ ਦੇਖੋ ਪ੍ਰੋਬਲਮ ਹੈ ਕਿ ਐਡੇ ਵੱਡੇ ਹੋਸਪਿਟਲ ਨੂੰ, ਜ਼ਿਲ੍ਹੇ ਦਾ ਇੱਕ ਸਭ ਤੋਂ ਵੱਡਾ ਹੋਸਪਿਟਲ ਆ, ਸਭ ਤੋਂ ਵੱਧ ਕੰਮ ਹੋ ਰਿਹਾ ਉੱਥੇ, ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼ ਤੋਂ ਮਰੀਜ਼ ਆ ਰਹੇ ਨੇ, ਗੋਡੇ ਚੂਲੇ ਬਦਲੇ ਜਾਂਦੇ ਨੇ, ਗੋਡੇ ਜਿਹੜੇ ਨੇ 4 ਲੱਖ ਰੁਪਈਆ 5 ਲੱਖ ਲੱਗਦਾ, ਇੱਥੇ ਸਿਰਫ 40-45 ਹਜ਼ਾਰ 'ਚ ਗੋਡਾ ਹੀ ਬਦਲ ਦਿੰਦੇ ਆ, ਔਰ ਬੜੇ ਵੱਡੇ ਲੈਵਲ 'ਤੇ ਹਿਊਮੈਨਿਟੀ ਹੋ ਰਹੀ ਆ, ਔਰ ਐਡੇ ਵੱਡੇ ਹੋਸਪਿਟਲ ਨੂੰ ਆ ਕੇ ਪੁਲਿਸ ਸਾਉਣੀ 'ਚ ਬਦਲ ਦੇਣਾ, ਔਰ ਉਹਦੇ ਸੰਚਾਲਕ ਨੂੰ ਆ ਕੇ ਕਿੰਨੀ ਬੁਰੀ ਤਰ੍ਹਾਂ, ਤੁਸੀਂ ਸਾਰਾ ਕੁਝ ਦੇਖਿਆ, ਮੈਂ ਹਰ ਚੀਜ਼ ਲਾਈਵ ਕੀਤੀ, ਮੈਂ ਕੁਝ ਲੁਕਾਇਆ ਨਹੀਂ ਲੋਕਾਂ ਤੋਂ। ਕੁਝ ਲੋਕ ਕਹਿੰਦੇ ਕਿ ਜਿਹੜੀ ਅਸਲ ਚੀਜ਼ ਸੀਗੀ ਉਹ ਤਾਂ ਦਿਖਾਈ ਨਹੀਂ, ਕਹਿੰਦੇ ਜਿਹੜਾ ਬੰਦਾ ਉਹ ਲੱਤ ਟੁੱਟੀ ਵਾਲਾ ਸੀਗਾ ਆਇਆ ਸੀਗਾ, ਉਹ ਕੋਈ ਕਾਂਡ ਕਰਕੇ ਆਇਆ ਸੀ ਤੇ ਗੁੱਗੂ ਦਾ ਦੋਸਤ ਸੀ। ਹਾਂਜੀ, ਦੇਖੋ ਇਹ ਸਾਡਾ ਹੋਸਪਿਟਲ ਆ, ਸਾਡੇ ਕੋਈ ਵੀ ਮਰੀਜ਼ ਆਏਗਾ ਭਾਜੀ, ਅਸੀਂ ਉਹਦੀ ਇਲਾਜ ਕਰਨਾ ਹੀ ਕਰਨਾ, ਸਾਡੇ ਕੋਲ ਮੇਰਾ ਦੋਸਤ ਵੀ ਆਏਗਾ ਉਹਦਾ ਵੀ ਇਲਾਜ ਹੋਏਗਾ, ਮੇਰਾ ਦੁਸ਼ਮਣ ਵੀ ਆਏਗਾ ਉਹਦਾ ਵੀ ਇਲਾਜ ਹੋਏਗਾ, ਮਾੜੇ ਤੋਂ ਮਾੜਾ ਬੰਦਾ ਵੀ ਆਏਗਾ, ਅਗਰ ਉਹਦੀ ਲੱਤ ਟੁੱਟੀ ਆ ਸਭ ਤੋਂ ਪਹਿਲਾਂ ਟੀਕਾ ਲੱਗੇਗਾ, ਉਹਦਾ ਇਲਾਜ ਹੋਏਗਾ, ਫਸਟ ਏਡ ਦਿੱਤੀ ਜਾਏਗੀ। ਉਸ ਤੋਂ ਬਾਅਦ ਮਰੀਜ਼ ਸਾਨੂੰ ਨਾ ਨਹੀਂ ਦੱਸ ਰਿਹਾ ਕਿ ਮੈਂ ਕੋਈ ਕਾਂਡ ਕਰਕੇ ਆਇਆ, ਨਹੀਂ ਉਹ ਸਾਡੇ ਤੋਂ ਲੁਕਾ ਰਿਹਾ, ਤੇ ਸਾਨੂੰ ਕਿੱਦਾਂ ਪਤਾ ਲੱਗੇਗਾ? ਅਗਲੇ ਦਿਨ ਪੁਲਿਸ ਅਗਰ ਆਈ ਆ ਉਹਨਾਂ ਨੂੰ ਪੂਰੀ ਪੂਰੀ ਜਾਣਕਾਰੀ ਦਿੱਤੀ ਗਈ ਆ, ਐਂਬੂਲੈਂਸ ਦਾ ਨੰਬਰ, ਡਰਾਈਵਰ ਦਾ ਨੰਬਰ, ਕਿੱਧਰ ਮਰੀਜ਼ ਗਿਆ, ਕਿਹੜੀ ਐਂਬੂਲੈਂਸ ਤੇ ਗਿਆ, ਨਾਲ ਡਰਾਈਵਰ ਨੰਬਰ ਦਿੱਤਾ ਗਿਆ, ਫਿਰ ਵੀ ਕਿਉਂ ਉਹਨਾਂ ਨੇ ਮਤਲਬ ਇਹ ਸਾਡੇ ਨਾਲ ਥੋੜੀ ਜਿਹੀ ਮਿਸ ਬਿਹੇਵ ਕੀਤਾ, ਆ ਕੇ ਮਤਲਬ ਕਿ ਇੱਕ ਹੋਸਪਿਟਲ ਦਾ ਸੰਚਾਲਕ ਆ, ਉੱਪਰ ਆਪਰੇਸ਼ਨ ਹੁੰਦੇ ਪਏ ਨੇ,
और उन्होंने कहा जा रहा है कि इन्हें चुक के गड्डी सुट्टो, इन्हू थाने लै जाओ, ये पनाह का परचा दे दो। मैं स्टाफ ना मिसबिहेव किया जा रहा है लड़कियां, मतलब देखो मरीज नू पिछले दरवाजे थानी पजा दिता। अच्छा। पिछला दरवाजा ही है नहीं हॉस्पिटल का, तुसीं जाके सारा देख सकते हो हॉस्पिटल। हाँ जी, क्योंकि जो अहीं झूठ बोलते हैं झूठ नू सपाउण वास्ते कई तरह के झूठ बोलने पैणगे। पर चलो मुकदी गल इत्थे इह आ कि मैं ये चाहुंदा हुण कि प्रॉब्लम्स जरूर उपर सिस्टम नू हैगी आ साडे काम तों। ये मैं अज तो चार महीने पहला मेरे से परचा आया, देखो इस चीज़ बारे तुहानू नहीं नॉलेज। मैनू जो राशन वंडन गया सीगा 4 लाख का, मैं राशन लैके गया बटाला भारदो कैंप च, उत्थे मेरे से क्यों परचा कर दिता गया? राशन वंडन का ही परचा कर दिता गया। वह कितने ना कि दर्शाती है कि कितना कि प्रशासन दुखी है साडे काम तो। अच्छा, चलो मैं इतने कहांगा कि मैं अगे अपना काम करना चाहता। मैं मेरा मोटिव भाजी ये है कि मैं मानवता की सेवा करनी चाहता। मैनू मेरे जो मरीज 3 मरीज मर गए ने हॉस्पिटल के इलाज बिना, क्योंकि जो फैसिलिटियां दे रहे हैं वो कोई भी हॉस्पिटल फैसिलिटियां नहीं दे सकता। हाँ जी, और मरीजों का मैनू बड़ा दुख है, वो मेरी आत्मा बड़ी ठेस वजी गई। सारे छोटे जे रौले रपे जां हाडे नाल कोई रंजिश है भी है किसी की? सफाई कर्मचारी पॉजिटिव आने सारा हॉस्पिटल सील, 300 बेड हॉस्पिटल है, जिले का सब तो वड्डा हॉस्पिटल। चार वड्डे डॉक्टर आए ने तां सील कीता ना, कोई नहीं ना ना कोई। मैं देखो सारा रिकॉर्ड है, देखो हर चीज का। ये डॉक्टर ने साडे वड्डे डॉक्टर नैगेटिव आए ने, सारे डॉक्टर नैगेटिव ने, स्टाफ नैगेटिव है। 95 बंदे उत्थे काम करते हैं भाजी, 95 बंदे उत्थे जॉब करते हैं, 95 दे विचों 3 बंदे पॉजिटिव आते हैं। और SDM साहब आते हैं उत्थे, सिविल सर्जन आते हैं, मतलब सारे आके तो उन्होंने बंद करा देंगे ने। कितने ना कि उन्होंने कसूर नहीं, मैं कह रहा प्रॉब्लम कितने ना कि हैगी है। कोई ये नहीं चाहते कि हॉस्पिटल गरीबों की सेवा वास्ते चलता रहे। आवाम का हॉस्पिटल है, कल गुगू की प्रॉपर्टी नहीं, नवतेज सिंह गुगू की प्रॉपर्टी नहीं गी कि जिन्होंने तुम बंद करा लोगे। ये पूरी आवाम का हॉस्पिटल है, जनता का हॉस्पिटल है, गरीब दीन दुखी बेसहारे लोगों का हॉस्पिटल है, और लोगों के खून पसीने ना बनया हॉस्पिटल है। इनू दुनिया की कोई ताकत बंद नहीं करा सकती। ये जे बंद कराउणगे तो जनता ने, आवाम ने, दीन दुखी बेसहारे लोगों ने आपे खला लेना। हुण गेम दूजे पासे घूमदी जा रही है कि मैं SDM दे बयान सुन रहा सी, कहिंदे कि 5 मंजिला जिहड़ी है, जिहड़ी हर चीज तुहाडे सामने आ हुण, मतलब 5 मंजिला बिल्डिंग भी चुभण लग पई आ हुण, उहदे सामने एक दरगाह भी आ गई आ लागे। पहलां 3 साल इह हॉस्पिटल बंद आ रहा, उदों नहीं इहनां नूं पता लगा। देखो ना कितें मैं जिहड़ी गल कह रहा कि इहनां कोलों तुसीं पुछो जाके कि तुहानूं अज ही क्यों। और पहली गल कि जिथे सेवा हो रही है, जिहड़ी चीज एक चैरिटेबल हॉस्पिटल गुरुद्वारा मंदिर मसीत जिहड़ियां ने इन्हां ते ते कोई, ये ते एक लोकां वास्ते आ, लोकां नूं एक मैसेज देने लई। एक हॉस्पिटल तो उन्हां तों वी उपर आ कि एक गुरुद्वारे मंदिर मसीत नालों वी उपर आ कि जिथों लोग अपना जीवन लैके जांदे ने। 5 लाख का प्रश्न 45,000 च हुंदा, और उस चीज़ नूं अज कहिंदे ने कि बंद करा देना वा। इहदी बिल्डिंग 5 मंजिल बन गई, सामने एक इहदे मसीत आ, मतलब ये चीज़ां जिहड़ियां ने हुण 500 घर आले दुआले उहदे, जां फिर 500 घर नूं वी इह बंद कराउण, उहनां नूं वी खाली कराउण। हॉस्पिटल बंद तां नहीं होऊगा? नहीं भाजी, हॉस्पिटल मेरा नहीं गा, मेरा होएगा तो शायद बंद करा लेना, पर यह जनता का हॉस्पिटल आ, आवाम का हॉस्पिटल आ। जिन्ना चर ये रब रूप डॉक्टर मेरे नाल मेरी सपोर्ट ते ने, मेरे साथ दे रहे ने, ते इस हॉस्पिटल कोई दुनिया की कोई ताकत बंद नहीं करा सकती, क्योंकि लोगों का आवाम आ, आवाम तो उपर कुछ नहीं। हाँ जी, पावर कम फ्रॉम पीपल्स, जी पावर आवाम तो आती है। ये साडे सेवादार ने, ये साडे सेवादार ने लोग, साडी वोट नाल, साडे टैक्स नाल इन्हां दी तनखावां मिलदियां ने, ਸਾਡੀ ਵੋਟ ਨਾਲ ਇਹਨਾਂ ਨੂੰ ਕੁਰਸੀਆਂ ਮਿਲਦੀਆਂ ਨੇ। ਇਹ ਕਿੱਦਾਂ, ਮਤਲਬ ਆਵਾਮ ਦਾ ਗਲਾ ਕਿੱਦਾਂ ਘੁੱਟ ਸਕਦੇ ਨੇ? ਔਰ ਜਿਹੜੇ 3 ਮਰੀਜ਼ ਮਰੇ ਨੇ, ਜਿਹੜੇ ਰੁਲੇ ਨੇ, ਉਹ ਬਕਾਇਦਾ ਉਹਨਾਂ ਦਾ ਵੀ ਜਵਾਬ ਅਸੀਂ ਮੰਗਦੇ ਹਾਂ। ਮੈਂ ਆਵਾਮ ਨੂੰ ਕਹਿੰਦਾ ਵਾਂ, ਸਾਰੇ ਲੋਕਾਂ ਨੂੰ ਕਹਿੰਦਾ ਕਿ ਇਹ ਜਵਾਬ ਆਵਾਮ ਨੂੰ ਦਿਓ ਕਿ ਉਹ ਮਰੀਜ਼ਾਂ ਦੀ ਮੌਤ ਦਾ ਕੌਣ ਜ਼ਿੰਮੇਵਾਰ ਆ। ਮਾੜੀ ਜੀ ਅਗਰ ਇਹਨਾਂ ਦੀ ਤਕਰਾਰ ਹੋਈ ਆ ਤੇ ਪੂਰੇ ਹੌਸਪੀਟਲ ਦੇ ਮਰੀਜ਼ ਮਰ ਗਏ ਨੇ, 3 ਮਰੀਜ਼ ਮਰੇ ਨੇ ਔਰ 10-15 ਮਰੀਜ਼ ਰੁਲੇ ਨੇ, ਬਾਕੀ ਵਿਚਾਰੇ ਹੌਸਪੀਟਲ ਦੇ ਵਿੱਚ ਇਹਨਾਂ ਕੱਢ ਦਿੱਤਾ 150 ਮਰੀਜ਼, ਸਾਰਾ ਹਸਪਤਾਲ ਖਾਲੀ ਕਰਾਇਆ। ਉਹ ਮਰੀਜ਼ ਕਿੱਥੇ ਗਏ ਨੇ? ਉਹਨਾਂ ਦਾ ਕੀ ਹਾਲ ਆ? ਉਹਨਾਂ ਦੇ ਸਾਨੂੰ ਬਾਅਦ ਫੋਨ ਆਉਂਦੇ ਰਹੇ ਨੇ। ਜਦੋਂ ਮੈਂ ਬਾਹਰ ਸੀ,
अगले दिन ही 2 दिन मैं बाहर रहा वा, मैं हजारा काफ़ी कॉल्स आई ने उन्हों दियाँ कि साडा इलाज नहीं हो रहा, सू टीका नहीं लग रहा। उन्होंने मैं जवाब मंगदा कि उन्होंने जिम्मेवार कौन होना, वो सवाल जरा इन्हों देना चाहिए कि उन्होंने की कसूर ही। और 300 बैडेड होस्पिटल चो 3 बंदे अगर पॉजिटिव आए हैं तो उस होस्पिटल बंद करवाना जायज है। अगर नरेंद्र मोदी जी कहें कि डॉक्टर वॉरियर ने, हाँ जी, और अज वेखो अं जेल के बाहर खड़े हैं, सानू आ प्राइज मिले कि मैनू जेल च भी सुटिया इन्ह ने, इन्हों की आत्मा ठंड पै गई है हुण कि एक नवतेज सिंह जेल विखाउणी है, बस इन्हों का यही मोटिव सी। हाँ जी, हुणे हुणे नवतेज हुणी जमानत लैके जेल। तो एक गल जिहड़ी आ दुखदाई है कि 3 लोगों की इस सब दे विच मौत हो गई कि जो गिरफ्तारी हुई जां वीडियोज़ बणियां। कुछ दिन पहला सोशल मीडिया के उ